चलो कुर्सी ले लो चाहे। मैं क्या थक जी दा ना के आवाज पूरी हो गई। रुक जो दो मिनट रुक जो दो जोड़ जाएंगे सारे लोग। दो मिनट बस सम्राट चलो शुरू करो तुसी। घोड़ा बार बने हुआ मेरा शान उधर। शान उधर बने शान को चले गई। शान को चलो शान को चल बैठते। हाँ ते जा हो है सम्राट दी फीस। सासिका भाजी सासिका वीरे मैं तुहानू बेनती करदा वी वध तों वध मेरे भरा जिन्ने वी इंस्टाग्राम ते तुसी जुड़ सकदे हो ना जुड़ जाओ। तुहानू बहुत बहुत ही काम दी गल तुहानू मैं दसनी आ। कईआं मेरे वीरां भरावां ने तां छिल पटा ली ते कई जिहड़े मेरे वीर भरा रहिंदे छिल पटाउण खुण चलो उह तां बच जाणगे। मेरे नाल तां वीरे हो गई ए ते चलो किसे होर भरा नाल ना होवे आपां तां इह कहिंदे आ। गल इह वीरे जिहड़ा हुण डीएनए दा चल्लिआ विआ कम्म है ना डीएनए का चलो मैं कहना भी बहुत वधिया गल आ जो आप कोई ठगी ठोरी नहीं करनी कुछ करना नहीं तो डीएनए होना चाहिए ठीक है। भावें मैं बच्चा बेचदा भावें मैं लैंदा है डीएनए जरूरी है वीरे जो चल ही पिया काम है। वीरे डीएनए च बन गई दो सोसायटियां एक तो बन गई मारवाड़ी हॉर्स सोसायटी ठीक है जिदे च साडे मान योग सत्कार योग गजूगन्ना जी ते सवाई सिंह जी उन्हां दा सिस्टम हैगा ठीक है जी। इंडिजिनस दूजे पासे आ गई अपने इंडिजिनस ओही साडे सत्कार योग आ ठीक है। डॉक्टर गुलविंदर साडे बहुत ही सत्कार योग ने भरा ने साडे वड्डे चलो सानू तां सारे वीरे दोनों इक्को जिहे आ सानू ना तां सवाई सिंह जी माड़े आ ते ना सानू बोनी बन्ना जी माड़े आ सानू तां दोनों ही साडे सरकार योग असी सलूट करदे उहनां नूं। गल वीरे इह आ गई गल आ गई घोड़ियां दे सैंपलिंग दी जिहड़े डीएनए कराए वे आ ठीक है। हुण जिहड़ी मारवाड़ी सोसायटी आ उह थोड़ा टाइम बाद च लगी आ करन ठीक है जदों पंजाब च इक दो इधर उधर ही रौले रूले पए आ उदों बाद उहनां ने चक लिया काम आपदा। हुण वीरे दिलशान दा डीएनए उन्होंने करवाता पहले तो करवाते नहीं सी ठीक है सीधी जी गल आ मैनू कुछ मैं वीरे किसी तो कुछ लैके नहीं खाना। मैं कहना जे आप सही हाँ तो सही बोलो सही रहो पहले तो करवाते नहीं सी वो कह के मैं लाइव पाया तो तुसी हल्लाशेरी दिती सारे भरावां ने सहयोग किया उहदा फिर उन्होंने वो सैंपल दिता वह भी दिता गुजरात जाके ठीक है ते दिता वो मारवाड़ी सोसायटी ने ठीक है। मैं तो यह कहना भी जेडे घोड़े ने वड्डे वड्डे स्टैलियन ने दलबाग देवराय कंटा दलछान देव प्रभात हो गया जेडे चंगे नामी स्टैलियन ने मैं तो कहना भी उन्हां दा डीएनए चाहे कोई भी करती है संस्था उन्हूं ओपन करना चाहिए ता कि जेडियां होर संस्था मान लो कोई नवीं खुल दियां ने तां उहदा सैंपल उत्थों चक लैण ते आपदी मैचिंग हो जाए ठीक है। हुण वीरे रौला की आ हुण आपां पहलां तां दित्ते पैसे बोनी बन्ना जी उहनां नूं ठीक है आपां डीएनए करवाया शान दा हुण बोनी बन्ना हुणां कोले दिलशान दा वीरे डीएनए नहीं गा सैंपल है नहीं उहनां कोले ठीक है। जिन्ना चिर दिलशान दा डीएनए सैंपलिंग उहनां कोल नहीं जांदी ਉਹਨਾਂ ਚਿਰ ਵੀਰੇ ਉਹ ਮੈਚ ਨਹੀਂ ਕਰ ਸਕਦੇ ਦਿਲਸ਼ਾਨ ਦੇ ਬੱਚਿਆਂ ਦੇ ਭਾਵੇਂ ਕੁਛ ਕਰੀ ਜਾਣ ਉਹ ਅਨਨੋਨ ਸ਼ੋਅ ਹੋਊਗਾ। ਮੇਰਾ ਖੁਦ ਦਾ ਸ਼ਾਨ ਮੇਰੇ ਹੱਥੀਂ ਘੋੜੀ ਭਰਾਈ ਵੀ ਆ ਦਿਲਸ਼ਾਨ ਤੋਂ ਮੈਨੂੰ ਤਾਂ ਪਤਾ ਹੈ ਠੀਕ ਹੈ ਵੀ ਇਹ ਦਿਲਸ਼ਾਨ ਦਾ ਹੈ ਪਰ ਪਬਲਿਕ ਨੇ ਨਹੀਂ ਮੰਨਣਾ ਵੀਰੇ ਉਹਨਾਂ ਚਿਰ ਕਿਉਂ ਜਦੋਂ ਆ ਇੱਕ ਦੋ ਰੌਲੇ ਪੈ ਗਏ ਹੁਣ ਸਾਰੇ ਹੀ ਸ਼ੱਕ ਦੀ ਨਿਗਾਹ ਜਾ ਗਏ ਵੀ ਕੁਛ ਵੀ ਹੋ ਸਕਦਾ ਕਹਿਣ ਦਾ ਮਤਲਬ ਆ ਤੇ ਹੁਣ ਮੈਂ ਸ਼ਾਨ ਦਾ ਡੀਐਨਏ ਕਰਵਾਇਆ ਉਹਨਾਂ ਨੂੰ ਫੀਸ ਦਿੱਤੀ ਸਾਰਾ ਕੁਛ ਕਰਾਇਆ ਉਹ ਵੀਰੇ ਅਨਨੋਨ ਆ ਗਿਆ ਸ਼ਾਨ ਸੈਰ ਬਾਏ ਦਿਲਸ਼ਾਨ ਨਹੀਂ ਆਇਆ ਸ਼ਾਨ ਸੈਰ ਬਾਏ ਅਨਨੋਨ ਆ ਗਿਆ ਕਿਉਂ ਆਇਆ ਕਿਉਂਕਿ ਉਹਨਾਂ ਕੋਲੇ ਦਿਲਸ਼ਾਨ ਦਾ ਸਿੰਪਲ ਹੈ ਨਹੀਂਗਾ ਉਹ ਦੂਸਰੀ ਸੋਸਾਇਟੀ ਤੋਂ ਕਰਾਇਆ ਠੀਕ ਹੈ
ਹੁਣ ਮੇਰੀ ਦੋਨਾਂ ਸੋਸਾਇਟੀਆਂ ਵਾਲਿਆਂ ਨਾਲ ਗੱਲ ਹੋਈ ਆ, ਡਾਕਟਰ ਗੁਲਵਿੰਦਰ ਜੀ ਨਾਲ ਵੀ ਹੋਈ ਆ, ਦੂਜੇ ਬੰਨੇ ਮੇਰੀ ਡਾਕਟਰ ਵਿਕਾਸ ਨਾਲ ਹੋਈ ਆ, ਠੀਕ ਹੈ। ਮੈਂ ਉਹਨਾਂ ਨੂੰ ਬੇਨਤੀ ਕੀਤੀ, ਮੈਂ ਕਿਹਾ ਵੀਰੇ ਵੀ ਸਾਡਾ ਦੱਸੋ ਇਹ 'ਚ ਕੀ ਕਸੂਰ ਆ, ਜਾਂ ਤਾਂ ਤੁਸੀਂ ਇਹ ਪਹਿਲਾਂ ਸ਼ੇਅਰ ਕਰਦੇ ਸਾਰੇ ਲੋਕਾਂ ਨਾਲ, ਠੀਕ ਹੈ, ਅਤੇ ਅਸੀਂ ਉਸ ਸੁਸਾਇਟੀ ਤੋਂ ਕਰਾਉਂਦੇ, ਠੀਕ ਹੈ, ਹੁਣ ਅਸੀਂ ਤਾਂ ਕਰਾ ਲਿਆ ਉਹਨਾਂ ਤੋਂ, ਹੁਣ ਤੁਸੀਂ ਆਪਦਾ ਸੈਂਪਲ ਓਪਨ ਨਹੀਂ ਕਰ ਰਹੇ, ਦਿਲਸ਼ਾਨ ਦਾ ਤੁਹਾਡੇ ਕੋਲ ਆ। ਉਹ ਕਹਿੰਦੇ ਜੀ ਅਸੀਂ ਪਹਿਲਾਂ ਇਹਨਾਂ ਨੂੰ ਕਿਹਾ ਸੀ, ਇਹਨਾਂ ਨੇ ਓਪਨ ਨਹੀਂ ਕੀਤੇ, ਹੁਣ ਅਸੀਂ ਓਪਨ ਨਹੀਂ ਕਰਦੇ। ਉਹ 'ਚ ਮਾਰਿਆ ਕੌਣ ਗਿਆ ਵੀਰੇ? ਮਾਰੇ ਤਾਂ ਆਪਾਂ ਲੋਕ ਗਏ, ਠੀਕ ਹੈ, ਮਾਰੇ ਤਾਂ ਆਪਾਂ ਲੋਕ ਗਏ ਨਾ। ਵੇਖੋ ਉਹਨਾਂ ਨੇ ਸੈਂਪਲ ਲੈ ਲਿਆ ਦਿਲਸ਼ਾਨ ਦਾ, ਉਹਨਾਂ ਨੇ ਮਾਰਵਾੜੀ ਸੁਸਾਇਟੀ ਤੋਂ ਕਿਉਂ ਕਰਾਇਆ? ਇਹ ਸਾਰਿਆਂ ਨੂੰ ਜੱਗ ਜ਼ਾਹਰ ਆ, ਕਿਸੇ ਨੂੰ ਭੁੱਲ ਨਹੀਂ, ਠੀਕ ਹੈ ਵੀਰੇ। ਜਿੰਨੇ ਖਾਧੀਆਂ ਗਾਜਰਾਂ ਦੇ ਉਹਦੇ ਹੋਊ ਪੀੜ, ਉਹੀ ਭੱਜੂ ਡਾਕਟਰ ਵਾਲੇ, ਦੂਜਾ ਨਹੀਂ ਭੱਜਦਾ, ਠੀਕ ਹੈ। ਹੁਣ ਮੇਰੀ ਇੱਕ ਦਿਨ ਸਰਦਾਰ ਫੂਲ ਸਿੰਘ ਨਾਲ ਗੱਲ ਹੋਈ, ਮੈਂ ਕਿਹਾ ਜੀ ਆਹ ਗੱਲ ਆ, ਆਹ ਪ੍ਰੋਬਲਮ ਆ ਰਹੀ ਹੈ ਸਾਨੂੰ, ਵੀ ਤੁਹਾਡੇ ਕੋਲ ਬਹੁਤ ਟੌਪ ਦਾ ਸਟੈਲੀਅਨ ਆ, ਠੀਕ ਹੈ, ਬੜਾ ਨਾਮ ਆ ਘੋੜੇ ਦਾ ਦਿਲਸ਼ਾਨ ਦਾ, ਮੈਂ ਕਹਿੰਦਾ ਵੀ ਇੰਨਾ ਕੁ ਸੋਹਣਾ ਘੋੜਾ ਦਿਲਸ਼ਾਨ ਆ, ਕੋਈ ਕਮੀ ਨਹੀਂ ਪਰਮਾਤਮਾ ਨੇ ਛੱਡੀ। ਅਤੇ ਮੈਂ ਕਿਹਾ ਵੀ ਤੁਸੀਂ ਸਗੋਂ ਉਹਦਾ ਜਿਹੜਾ ਸੈਂਪਲ ਆ ਨਾ, ਉਹ ਤੁਸੀਂ ਦੋਨਾਂ ਸੁਸਾਇਟੀਆਂ ਨੂੰ ਦੇ ਦਿਓ, ਠੀਕ ਹੈ। ਕਹਿੰਦੇ ਜੀ ਅਸੀਂ ਪੈਸੇ ਕਿਉਂ ਲਾਈਏ? ਮੈਂ ਕਿਹਾ ਵੀਰੇ ਚਲੋ ਅਸੀਂ ਦੇ ਦਿੰਦੇ, ਸੋਰੀ ਅਸੀਂ ਦੇ ਦਿੰਦੇ ਹਾਂ, ਮੇਰੇ ਨਾਲ ਹੋ ਗਈ ਆ, ਗਾਂਹ ਹੋਰ ਭਰਾਵਾਂ ਨਾਲ ਤਾਂ ਨਾ ਹੋਵੇ, ਠੀਕ ਹੈ। ਕਹਿੰਦੇ ਜੀ ਅਸੀਂ ਤਾਂ ਮਾਰਵਾੜੀ ਤੋਂ ਕਰਾਉਣਾ ਸੀ, ਕਰਵਾ ਲਿਆ, ਤੁਸੀਂ ਕਰਾਉਣਾ ਕਰਾਓ, ਨਹੀਂ ਕਰਾਉਣਾ ਨਾ ਕਰਾਓ, ਸਾਨੂੰ ਕੁਛ ਨਹੀਂ ਇਹਦਾ, ਠੀਕ ਹੈ। ਫਿਰ ਦੂਜੇ ਪਾਸੇ ਇਹ ਵੀ ਕਹਿ ਰਹੇ ਆਪਦੇ ਮੂੰਹ ਵੀ ਜੇ ਦਿਲਸ਼ਾਨ ਕੋਲ ਪੰਜਾਬ ਤੋਂ ਘੋੜੀਆਂ ਜਾ ਰਹੀਆਂ ਤਾਂ ਸ਼ਾਨ ਦੀ ਬਦੌਲਤ ਜਾ ਰਹੀਆਂ, ਵੀ ਸ਼ਾਨ ਪੰਜਾਬ 'ਚ ਇੱਕ ਰਿਜ਼ਲਟ ਆ ਦਿਲਸ਼ਾਨ ਦਾ, ਜਿਹੜਾ ਮਹਾਰਾਜ ਨੇ ਕਿਰਪਾ ਕੀਤੀ ਸੱਚੇ ਪਾਤਸ਼ਾਹ ਨੇ, ਤਾਂ ਇੰਨਾ ਸੋਹਣਾ ਤਿਆਰ ਹੋਇਆ। ਮੈਂ ਕਿਹਾ ਵੀ ਤੁਹਾਡੇ ਘੋੜੇ ਦਾ ਤਾਂ ਸਗੋਂ ਨਾਂ ਬਣਦਾ ਹੈ ਵੀ ਉਹਦੇ ਐਡੇ ਚੰਗੇ ਬੱਚੇ ਆ ਰਹੇ ਆ, ਠੀਕ ਹੈ, ਹੋਰ ਲੋਕ ਤੁਹਾਡੇ ਕੋਲ ਘੋੜੀਆਂ ਲੈ ਕੇ ਜਾਣਗੇ, ਜੋ ਤੁਹਾਨੂੰ ਕੋਈ ਤੁਹਾਡੇ 'ਚ ਕੋਈ ਕਮੀ ਨਹੀਂ ਤਾਂ ਤੁਸੀਂ ਕਰਾ ਦਿਓ। ਕਹਿੰਦੇ ਜੀ ਅਸੀਂ ਨਹੀਂ ਕਰਾਉਂਦੇ, ਤੁਸੀਂ ਉਹਨਾਂ ਤੋਂ ਕਰਾ ਲਓ। ਹੁਣ ਵੀਰੇ ਦੱਸੋ ਆਪਾਂ ਹੁਣ ਵਾਰ ਵਾਰ ਇਸੇ ਕੰਮ 'ਤੇ ਰਵਾਂਗੇ, ਠੀਕ ਹੈ, ਕੱਲ੍ਹ ਨੂੰ ਕੋਈ ਨਵੀਂ ਸੁਸਾਇਟੀ ਉੱਠ ਖੜੂਗੀ, ਠੀਕ ਹੈ, ਫਿਰ ਉਹਨਾਂ ਕੋਲ ਸੈਂਪਲ ਨਾ ਹੋਊਗਾ, ਫਿਰ ਆਪਾਂ ਉਹਨਾਂ ਤੋਂ ਕਰਾਵਾਂਗੇ। ਇਹ ਵੀਰੇ ਇੱਕ ਨਾ ਇੱਕ ਦਿਨ ਤਾਂ ਬੋਲਣਾ ਹੀ ਪੈਣਾ ਹੈ, ਠੀਕ ਹੈ। ਮੈਨੂੰ ਕੋਈ ਬੰਦਾ ਕਹਿੰਦਾ ਯਾਰ ਤੂੰ ਵੀਰੇ ਇਹ ਗੱਲ ਨਾ ਕਹੀਂ, ਠੀਕ ਹੈ, ਤੇਰੇ 'ਤੇ ਅਸਰ ਪਊਗਾ ਇਸ ਚੀਜ਼ ਦਾ, ਘੋੜਿਆਂ ਵਾਲੇ ਇੱਕਾ ਕਰ ਜਾਂਦੇ ਆ, ਉਹ ਐਂ ਕਰਨਗੇ। ਮੈਂ ਕਿਹਾ ਵੀਰੇ ਸਾਰੇ ਇੱਕਾ ਕਰ ਲੈਣਾ, ਪਰਮਾਤਮਾ ਨਾ ਕਰੇ, ਮੇਰੀਆਂ ਡੋਰਾਂ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ 'ਤੇ ਆ, ਜਿਹਨੇ ਇਹਨਾਂ 'ਤੇ ਸਵਾਰੀ ਕੀਤੀ ਆ, ਠੀਕ ਹੈ, ਮੇਰੀਆਂ ਡੋਰਾਂ ਹੈ ਬਾਬੇ ਬਿਧੀ ਚੰਦ 'ਤੇ, ਜਿਹਨੇ ਇਹਨਾਂ 'ਤੇ ਚੜ੍ਹ ਕੇ ਜੰਗ ਲੜੇ ਆ, ਠੀਕ ਹੈ। ਅਤੇ ਆਪਾਂ ਕਿਸੇ ਕੰਟਰੋਵਰਸੀ 'ਚ ਨਹੀਂ ਪੈਣਾ, ਨਾ ਆਪਾਂ ਕੋਈ ਗਰੁੱਪ ਬਣਾਇਆ ਵੀਰੇ ਨਾ ਬਣਾਉਣਾ, ਨਾ ਹੀ ਆਪਾਂ ਗਰੁੱਪ ਕਿਸੇ 'ਚ ਸ਼ਾਮਿਲ ਹੋਣਾ। ਆਪਾਂ ਤਾਂ ਨਾ ਕਰਮ ਵਾਲੀਆਂ ਦੀ ਸੇਵਾ ਕਰਦੇ ਹਾਂ ਅਤੇ ਸੇਵਾ ਕਰਦੇ ਰਵਾਂਗੇ ਜਿੰਨਾ ਚਿਰ ਆਪਣੇ ਸਾਹ ਵਗਦੇ ਆ, ਦੇਣਾ ਪਰਮਾਤਮਾ ਨੇ ਆ, ਠੀਕ ਹੈ। ਕੋਈ ਵੀ ਬੰਦਾ ਕਿਸੇ ਦੇ ਕਰਮ ਅਤੇ ਕਿਸੇ ਦੀ ਕਿਸਮਤ ਨਹੀਂ ਖੋਲ੍ਹ ਸਕਦਾ, ਚਾਹੇ ਉਹ ਕਿੱਡਾ ਵੀ ਵੱਡਾ ਬਰੀਡਰ ਕਿਉਂ ਨਾ ਬਣ ਜਾਵੇ, ਠੀਕ ਹੈ, ਜਿਹਨੂੰ ਦੇਣਾ ਉਹਨੂੰ ਪਰਮਾਤਮਾ ਨੇ ਦੇਣਾ। ਪਰ ਮੇਰੀ ਹੱਥ ਬੰਨ ਕੇ ਇਹ ਬੇਨਤੀ ਆ ਵੀ ਜਿਹੜਾ DNA ਵਾਲਾ ਸਿਸਟਮ ਚੱਲਿਆ ਹੈ ਇਹ ਬਹੁਤ ਵਧੀਆ ਚੱਲਿਆ, ਪਰ ਜਿਹੜੇ ਨਾਮੀ ਸਟੈਲੀਅਨ ਆ ਉਹਨਾਂ ਨੂੰ ਉਹ ਜਾਂ ਤਾਂ ਸੁਸਾਇਟੀਆਂ ਨਾਲ ਗੱਲ ਕਰਨ ਵੀ ਸਾਡੇ ਘੋੜਿਆਂ ਦੇ ਵੀਰੇ ਜਿਹੜੀ ਵੀ ਸੁਸਾਇਟੀ ਕੋਲ ਸੈਂਪਲ ਆ ਉਹ ਓਪਨ ਕਰੋ, ਦੂਜੀ ਸੁਸਾਇਟੀ ਵੀ ਉਹਦੇ ਨਾਲ ਮੈਚ ਕਰ ਸਕੇ, ਠੀਕ ਹੈ। ਹੁਣ ਜਿਹੜੇ ਬੋਨੀ ਬੰਨਾਂ ਕੋਲ ਆ, ਜੇ ਮਾਰਵਾੜੀ ਸੁਸਾਇਟੀ ਉਹਦੇ ਬੱਚਿਆਂ ਦਾ ਕਰਦੀ ਹੈ ਤਾਂ ਉਹ ਮੈਚ ਨਹੀਂ ਹੋਣੇ ਵੀਰੇ, ਉਹ ਕਿੱਧਰ ਜਾਣਗੇ ਦੱਸੋ, ਹੈਂ। ਇਹ ਤਾਂ ਦੋਨਾਂ ਸੁਸਾਇਟੀਆਂ ਨੂੰ ਚਾਹੀਦਾ ਹੈ ਵੀ ਅਸੀਂ ਜਿਹੜੇ ਵੀ ਸਟੈਲੀਅਨਾਂ ਦੇ DNA ਕੀਤੇ ਆ ਅਸੀਂ ਓਪਨ ਕਰ ਦਿੰਦੇ ਹਾਂ, ਕੋਈ ਵੀ ਸੁਸਾਇਟੀ ਕਰਦੀ ਹੈ ਤਾਂ ਉਹ ਮੈਚ ਹੋ ਜੂਗਾ, ਕਸਟਮਰ ਨੂੰ ਦੁਬਾਰਾ ਪੈਸੇ ਨਾ ਲਾਉਣੇ ਪੈਣਗੇ, ਠੀਕ ਹੈ। ਵੇਖੋ ਅੱਜ ਮੰਨ ਲਓ ਮਾਰਵਾੜੀ ਸੁਸਾਇਟੀ ਤੋਂ ਮੈਂ ਕਰਵਾ ਦਿੰਦਾ ਸ਼ਾਮ ਦਾ, ਠੀਕ ਹੈ, ਕਿਉਂ ਮੈਨੂੰ ਕਰਾਉਣਾ ਪੈਣਾ ਵੀਰੇ, ਮੈਨੂੰ ਲੋੜ ਆ, ਮੈਨੂੰ ਕਰਾਉਣਾ ਪੈਣਾ ਹੈ, ਮੈਨੂੰ ਤਾਂ ਪਤਾ ਵੀ ਮੇਰਾ ਘੋੜਾ ਦਿਲਸ਼ਾਨ ਦਾ ਹੈ, ਮੇਰੇ 'ਚ ਕੋਈ ਕਮੀ ਨਹੀਂ ਗੀ, ਠੀਕ ਹੈ, ਨਾ ਹੀ ਆਪਾਂ ਕਿਸੇ ਤੋਂ ਅੱਖ ਨੀਵੀਂ ਕਰੀਏ, ਕਿਉਂ ਕਰੀਏ ਵੀਰੇ ਜਦੋਂ ਆਪਣੇ 'ਚ ਕੋਈ ਕਮੀ ਨਹੀਂ। ਪਰ ਕਈ ਅਫੋਰਡ ਨਹੀਂ ਕਰ ਸਕਦੇ ਵੀਰੇ ਵੀ ਦੋਨੋਂ ਸੁਸਾਇਟੀਆਂ ਤੋਂ ਨਹੀਂ ਕਰਾ ਸਕਦੇ, ਠੀਕ ਹੈ, ਹੋ ਸਕਦਾ ਮੈਂ ਵੀ ਪਤਾ ਨਹੀਂ ਕਿਵੇਂ ਕਰਾਊਂਗਾ, ਔਖਾ ਹੋ ਕੇ ਸੌਖਾ ਹੋ ਗਿਆ, ਮੈਨੂੰ ਕਰਾਉਣਾ ਪੈਣਾ ਵੀਰੇ ਜਦੋਂ ਉਹ ਨਹੀਂ ਮੰਨਦੇ,
ਉਹ ਕਹਿੰਦੇ ਅਸੀਂ ਨਹੀਂ ਓਪਨ ਕਰ ਸਕਦੇ ਤੇ ਫਿਰ ਮੈਨੂੰ ਤਾਂ ਕਰਾਉਣਾ ਪਊਗਾ ਵੀਰੇ। ਪਰ ਮੇਰੀ ਹੱਥ ਬੰਨ ਕੇ ਬੇਨਤੀ ਆ ਤੁਹਾਡੀ ਕਚਹਿਰੀ 'ਚ ਵੀਰੇ, ਮੈਂ ਇਹ ਗੱਲ ਰੱਖੀ ਆ, ਫੈਸਲਾ ਤੁਸੀਂ ਕਰਨਾ, ਠੀਕ ਹੈ। ਸਾਰੀ ਪਬਲਿਕ ਨੇ, ਜਿਹੜੀ ਪਬਲਿਕ ਆ ਉਹ ਕਚਹਿਰੀ ਆ, ਠੀਕ ਹੈ। ਸਭ ਤੋਂ ਉੱਪਰ ਰੱਬ ਅਤੇ ਪਰਮਾਤਮਾ, ਉਦੋਂ ਥੱਲੇ ਪਬਲਿਕ। ਜਿਹੜੀ ਗੱਲ ਪਬਲਿਕ ਦੇ ਵਿੱਚ ਚਲੀ ਗਈ ਉਹਦਾ ਅੱਜ ਤੱਕ ਕੋਈ ਵੀ ਇਹੋ ਜਿਹਾ ਕੰਮ ਨਹੀਂ ਜਿਹੜਾ ਫੈਸਲਾ ਨਾ ਹੋਇਆ ਹੋਵੇ, ਉਹ ਫੈਸਲਾ ਹੋਊ ਲਾਜ਼ਮੀ। ਤਾਂ ਮੇਰੀ ਤੁਹਾਡੇ ਅੱਗੇ ਹੱਥ ਬੰਨ ਕੇ ਬੇਨਤੀ ਹੈ ਵੀਰੇ, ਸਾਰੇ ਨਾਂ ਉੱਜੜੋ, ਠੀਕ ਹੈ। ਆਵਾਜ਼ ਉਠਾਓ, ਲਾਈਵ ਪਾਓ, ਫੇਸਬੁੱਕ 'ਤੇ ਪਾਓ, ਇੰਸਟਾਗ੍ਰਾਮ 'ਤੇ ਪਾਓ, ਤੁਸੀਂ ਸੁਸਾਇਟੀਆਂ ਨਾਲ ਗੱਲ ਕਰੋ ਫੋਨ ਕਰਕੇ, ਠੀਕ ਹੈ। ਵੀ ਭਾਈ ਜਿਹੜੇ ਅਸੀਂ ਜਾਨਵਰਾਂ ਦੇ DNA ਕਰਵਾ ਰਹੇ ਹਾਂ ਉਹ ਮੈਚ ਨਹੀਂ ਹੋ ਰਹੇ, ਉਹ ਤੁਹਾਡੇ ਕੋਲ ਆਸਟ੍ਰੇਲੀਅਨਾਂ ਦੇ ਆ। ਮੰਨ ਲਓ ਬੋਨੀ ਬੰਨਾ ਕੋਲ ਆ ਆਸਟ੍ਰੇਲੀਅਨ ਦਾ, ਹੁਣ ਮੰਨ ਲਓ ਮੇਰੇ ਸ਼ਾਨ ਦਾ ਬੋਨੀ ਬੰਨਾ ਕੋਲ ਆ, ਕੱਲ੍ਹ ਨੂੰ ਮੇਰੇ ਸ਼ਾਨ ਦੇ ਬੱਚਿਆਂ ਦਾ DNA ਕਰ ਰਹੀ ਆ ਮਾਰਵਾੜੀ ਸੁਸਾਇਟੀ, ਠੀਕ ਹੈ। ਅਤੇ ਜੇ ਬੋਨੀ ਜੀ ਕਹਿਣਗੇ ਵੀ ਮੈਂ ਸ਼ਾਨ ਦਾ DNA ਓਪਨ ਨਹੀਂ ਕਰਦਾ, ਉਹ ਦੱਸੋ ਕਿੱਥੋਂ ਮੈਚ ਕਰਾਉਣਗੇ, ਉਹ ਮੈਚ ਨਹੀਂ ਹੋਊਗਾ ਵੀਰੇ। ਉਹਨਾਂ ਨੂੰ ਦੁਬਾਰਾ ਬੋਨੀ ਜੀ ਕੋਲੋਂ DNA ਕਰਵਾਉਣਾ ਪਊਗਾ, ਫਿਰ ਮੈਚ ਹੋਊਗਾ, ਉਵੇਂ ਇਹਦਾ ਕੋਈ ਹੱਲ ਨਹੀਂ। ਅਤੇ ਜੇ ਉਹ ਓਪਨ ਕਰਨਗੇ, ਬੋਨੀ ਜੀ ਓਪਨ ਕਰ ਦੇਣਗੇ ਆਪਦੇ ਜਿਹੜੇ ਉਹਨਾਂ ਸੈਂਪਲਿੰਗ ਕੀਤੀ ਓਪਨ ਕਰ ਦੇਣਗੇ, ਤਾਂ ਦੂਜੀ ਸੁਸਾਇਟੀ ਮਿਲਾ ਲੂਗੀ। ਲੈਬ ਤਾਂ ਇੱਕ ਹੀ ਆ ਨਾ, ਇੱਕ ਲੈਬ 'ਚ ਹੀ ਜਾਣੇ ਆ ਸਾਰਿਆਂ ਦੇ ਸੈਂਪਲ। ਅਤੇ ਮੇਰੀ ਹੱਥ ਬੰਨ ਕੇ ਬੇਨਤੀ ਆ, ਮੈਨੂੰ ਕਿਸੇ ਨਾਲ ਨਹੀਂ ਗਾ, ਨਾ ਮੈਨੂੰ ਫੂਲ ਸਿੰਘ ਨਾਲ ਆ, ਨਾ ਮੈਨੂੰ ਬੋਨੀ ਜੀ ਨਾਲ ਆ, ਨਾ ਮੈਨੂੰ ਮਾਰਵਾੜੀ ਸੁਸਾਇਟੀ ਨਾਲ ਕੋਈ ਇਤਰਾਜ਼ ਆ। ਮੇਰੇ ਸਾਰੇ ਹੀ ਸਤਿਕਾਰਯੋਗ ਆ, ਮੇਰੇ ਤੋਂ ਵੱਡੇ ਨੇ, ਮੈਂ ਸਾਰਿਆਂ ਦੀ ਬਹੁਤ ਇੱਜ਼ਤ ਕਰਦਾ, ਮੈਂ ਉਹ ਤੋਂ ਛੋਟਿਆਂ ਦੀ ਵੀ ਕਰਦਾ, ਉਹ ਤੋਂ ਵੱਡਿਆਂ ਦੀ ਵੀ ਕਰਦਾ, ਠੀਕ ਹੈ। ਮੇਰਾ ਕਿਸੇ ਨਾਲ ਵੀਰੇ ਕੋਈ ਕੰਟਰੋਵਰਸੀ ਨਹੀਂ ਗੀ, ਐਵੇਂ ਕੋਈ ਕਰੀ ਜਾਵੇ ਤਾਂ ਲੱਖ ਹਾਰੀ ਕਰੀ ਜਾਵੇ, ਆਪਣੀ ਸਿਹਤ 'ਤੇ ਵੀਰੇ ਕਿਸੇ ਦਾ ਕੋਈ ਅਸਰ ਨਹੀਂ ਗਾ। ਪਰ ਮੈਂ ਇਹ ਬੇਨਤੀ ਕਰਦਾ ਸਾਰੇ ਭਰਾਵਾਂ ਅੱਗੇ ਵੀ ਤੁਸੀਂ ਇਸ ਕੰਮ ਦੀ ਆਵਾਜ਼ ਉਠਾਓ, ਸਾਰੀ ਪਬਲਿਕ ਨਾ ਖਰਾਬ ਹੋਵੇ, ਨਾ ਵਾਰ ਵਾਰ ਕਿਸੇ ਨੂੰ ਪੈਸੇ ਲਾਉਣੇ ਪੈਣ, ਅਤੇ ਨਾ ਹੀ ਵਾਰ ਵਾਰ ਰੌਲਾ ਪਵੇ, ਠੀਕ ਹੈ। ਮੈਂ ਹੁਣ ਵੀਰੇ ਤੁਹਾਡੀ ਕਚਹਿਰੀ 'ਚ ਇਹ ਗੱਲ ਰੱਖਤੀ ਆ। ਇੱਕ ਗੱਲ ਤੁਹਾਨੂੰ ਮੈਂ ਹੋਰ ਕਹਿਣੀ ਚਾਹੁੰਦਾ, ਹੁਣ ਅੱਜ ਮੈਂ ਸਰਦਾਰ ਫੂਲ ਸਿੰਘ ਦਾ ਨਾਂ ਲਿਆ ਇਹਦੇ ਵਿੱਚ, ਉਹਨਾਂ ਨੇ ਅੱਗੇ ਵੀ ਮੇਰੇ 'ਤੇ ਇਤਰਾਜ਼ ਕੀਤਾ ਵੀ ਤੁਸੀਂ ਸਾਡਾ ਲਾਈਵ ਪਾਇਆ, ਦਿਲਸ਼ਾਨ ਦਾ DNA ਕਿਉਂ ਨਹੀਂ ਕਰਾਉਂਦੇ, ਮੇਰੇ 'ਤੇ ਉਹਨਾਂ ਨੇ ਗੁੱਸਾ ਕੀਤਾ। ਪਰ ਮੇਰੇ ਉਹ ਵੀ ਸਤਿਕਾਰਯੋਗ ਨੇ, ਮੇਰੇ ਤੋਂ ਵੱਡੇ ਨੇ, ਠੀਕ ਹੈ। ਮੈਂ ਤਾਂ ਸਗੋਂ ਉਹਨਾਂ ਦੇ ਘੋੜੇ ਦਾ ਨਾਂ ਬਣਾਇਆ, ਉਹ ਮਾੜਾ ਕੰਮ ਨਹੀਂ ਕੀਤਾ, ਉਹ ਉਹਨਾਂ ਦੀ ਸੋਚ ਆ, ਉਹਨਾਂ ਨੇ ਕੀ ਸੋਚਣਾ ਕੀ ਨਹੀਂ ਸੋਚਣਾ, ਠੀਕ ਹੈ, ਉਹ ਉਹਨਾਂ ਦੀ ਸੋਚ ਆ। ਪਰ ਮੈਂ ਤਾਂ ਇਹ ਕਹਿੰਦਾ ਵੀ ਜੇ ਤੁਹਾਡੇ ਘੋੜੇ ਦੇ ਚੰਗੇ ਰਿਜ਼ਲਟ ਆ ਰਹੇ ਆ, ਟੌਪ ਦੇ ਬੱਚੇ ਆ ਰਹੇ ਆ, ਤਾਂ ਤੁਸੀਂ ਉਸ ਘੋੜੇ ਨੂੰ ਕੰਟਰੋਵਰਸੀ 'ਚ ਨਾ ਪਾਓ। ਤੁਹਾਡਾ ਕੋਈ ਨਿੱਜੀ ਮਾਮਲਾ ਬੋਨੀ ਜੀ ਨਾਲ ਆ ਜਾਂ ਕਿਸੇ ਨਾਲ ਵੀ ਆ, ਉਹਦੇ 'ਚ ਤੁਸੀਂ ਲੋਕਾਂ ਨੂੰ ਖਰਾਬ ਨਾ ਕਰੋ, ਠੀਕ ਹੈ। ਉਹਦੇ 'ਚ ਤੁਸੀਂ ਪਬਲਿਕ ਨੂੰ ਖਰਾਬ ਨਾ ਕਰੋ, ਪਬਲਿਕ ਹਰਾਸਮੈਂਟ ਨਾ ਹੋਵੇ, ਪਬਲਿਕ ਦੁਬਾਰਾ DNA ਨਾ ਆਪਦੇ ਬੱਚਿਆਂ ਦੇ ਕਰਾਵੇ। ਤੁਸੀਂ ਸੈਂਪਲ ਦੇਣਾ ਘੋੜੇ ਦਾ ਦੇ ਦਿਓ, ਪਰਮਾਤਮਾ ਨੇ ਤੁਹਾਨੂੰ ਜੇ ਤੁਸੀਂ ਸਹੀ ਚੱਲੋਗੇ, ਸਾਫ਼ ਸੁਥਰਾ ਕੰਮ ਕਰੋਗੇ, ਤਾਂ ਪਰਮਾਤਮਾ ਨੇ ਤੁਹਾਨੂੰ ਵੀਰੇ ਪਤਾ ਨਹੀਂ ਕਿੰਨੇ ਕੁ ਭਾਗ ਲਾ ਦੇਣੇ ਆ, ਠੀਕ ਹੈ। ਆ ਤੁਹਾਡੇ ਸਾਹਮਣੇ ਲੱਗੇ ਆ, ਜੇ ਲੋਕਾਂ ਨੇ ਸਾਫ਼ ਸੁਥਰਾ ਕੰਮ ਕੀਤਾ ਨਾ, ਜਿਨ੍ਹਾਂ ਨੇ ਉਹਨਾਂ ਨੂੰ ਪਰਮਾਤਮਾ ਨੇ ਭਾਗ ਲਾਏ ਆ, ਠੀਕ ਹੈ। ਅਤੇ ਵੀਰੇ ਜੇ ਆਪਾਂ ਠੱਗੀਆਂ ਠੋਰੀਆਂ ਮਾਰਾਂਗੇ, ਮੰਨ ਲਓ ਮੈਂ ਹੀ ਹਾਂ, ਮੈਂ ਹੀ ਠੱਗੀਆਂ ਠੋਰੀਆਂ ਮਾਰੂੰਗਾ, ਮੈਂ ਘੋੜੇ ਕਿਸੇ ਹੋਰ ਦੇ ਬੱਚੇ ਲੈ ਕੇ ਅਤੇ ਮੈਂ ਵੇਚੀ ਜਾਊਂਗਾ ਸ਼ਾਮ ਦੇ ਕਹਿ ਕੇ, ਅਤੇ ਵੀਰੇ ਕਿੰਨਾ ਕੁ ਚਿਰ ਵੇਚੂੰਗਾ ਮੈਂ, ਠੀਕ ਹੈ। ਆਖਰ ਤਾਂ ਇੱਕ ਨਾ ਇੱਕ ਦਿਨ ਕਿਸੇ ਯੋਧੇ ਨੇ ਮੇਰੀ ਤੁਹਾਨੂੰ ਹੱਥ ਪਾਉਣਾ ਹੀ ਪਾਉਣਾ ਹੈ। ਮੈਂ ਠੱਗੀਆਂ ਮਾਰ ਲੂੰ, 10 ਮਾਰ ਲੂੰ, 100 ਮਾਰ ਲੂੰ, 1000 ਮਾਰ ਲੂੰ, 2000 ਮਾਰ ਲੂੰ, 50000 ਮਾਰ ਲੂੰ, ਪੈਸਾ ਕਮਾ ਲੂੰ ਬੱਚੇ ਵੇਚ ਕੇ, ਠੀਕ ਹੈ। ਪਰ ਇੱਕ ਨਾ ਇੱਕ ਦਿਨ ਤਾਂ ਵੀਰੇ ਉਹ ਦਿਨ ਦੂਰ ਨਹੀਂ ਜਦੋਂ ਚੋਰ ਦੀ ਧੌਣ ਨੂੰ ਛੁਪਾਈ ਦਾ ਹੱਥ ਪੈ ਜਾਂਦਾ, ਠੀਕ ਹੈ। ਅਤੇ ਮੈਂ ਤਾਂ ਇਹ ਕਹਿੰਦਾ ਵੀ ਨਾ ਹੀ ਵੀਰੇ ਜਿਹਾ ਕੰਮ ਕਰੋ, ਨਾ ਹੀ ਪਰਮਾਤਮਾ ਕਰਾਵੇ। ਸੱਚੇ ਪਾਤਸ਼ਾਹ ਨੇ ਰੋਟੀ ਦਿੱਤੀ ਆ, ਸੁੱਖ ਦੀ ਖਾਂਦੇ ਹਾਂ, ਵਧੀਆ ਰੰਗ ਭਾਗ ਲੱਗੇ ਆ, ਆਪਦੇ ਬੱਚੇ ਵਧੀਆ ਨੇ, ਨਸ਼ਿਆਂ ਤੋਂ ਬਚੇ ਆ। ਅਤੇ ਮੈਂ ਕਹਿੰਦਾ ਵੀ ਜਿਹੜੇ ਬੰਦੇ ਕੋਲ ਇਹ ਦੋ ਚੀਜ਼ਾਂ ਨੇ, ਸੁੱਖ ਦੀ ਰੋਟੀ ਅਤੇ ਤੁਹਾਡੀ ਸਾਫ਼ ਸੁਥਰੀ ਔਲਾਦ, ਅੱਜ ਦੇ ਟਾਈਮ 'ਚ ਉਹਨੂੰ ਕੁਛ ਨਹੀਂ ਚਾਹੀਦਾ ਵੀਰੇ, ਉਹਨੂੰ ਪਰਮਾਤਮਾ ਨੇ ਸਾਰਾ ਕੁਛ ਹੀ ਦਿੱਤਾ। ਅਤੇ ਆਪਣੇ ਘਰ ਤਾਂ ਮਹਾਰਾਜ ਨੇ ਐਡੀ ਰੰਗ ਰੰਗਿਆ ਲਾਈ ਆ, ਘੋੜੀਆਂ ਨੇ, ਘੋੜੇ ਆ, ਠੀਕ ਹੈ। ਇਹ ਕਿਸੇ ਕਰਮਾਂ ਵਾਲੇ ਘਰ ਜਾਂਦੇ ਆ, ਹਾਰੀ ਸਾਰੀ ਦੇ ਘਰ ਵੀਰੇ ਘੋੜਾ ਨਹੀਂ ਜਾਂਦਾ।
ਜਿਹਨੇ ਕਿਸੇ ਨੇ ਚੰਗੇ ਕੰਮ ਚੰਗੇ ਕਰਮ ਕੀਤੇ ਹੋਣਗੇ ਪਰਮਾਤਮਾ ਉਹਦੇ ਘਰੇ ਰੰਗ ਭਾਗ ਲਾਉਂਦਾ। ਠੀਕ ਹੈ, ਆਪਣਾ ਬਾਈ ਅਲੱਪੂ ਵਾਲਾ ਆਉਂਦਾ ਹੁੰਦਾ, ਕਈ ਗੱਲਾਂ ਮੈਨੂੰ ਬੜੀਆਂ ਉਹਦੀਆਂ ਵਧੀਆ ਲੱਗਦੀਆਂ ਨੇ। ਅੱਜ ਮੈਂ ਉਹਦਾ ਨਾਂ ਲਿਆ ਤਾਂ ਲੋਕ ਕਹਿਣਗੇ ਬਾਈ ਉਹਦੀ ਐਂ ਮਹਿਮਾ ਗਾਈ ਜਾਂਦਾ। ਵੀਰੇ ਜਿਹੜਾ ਬੰਦਾ ਸਹੀ ਆਪਾਂ ਤਾਂ ਉਹਨੂੰ ਸਹੀ ਕਹਾਂਗੇ, ਚਾਹੇ ਲੋਕ ਜੋ ਮਰਜ਼ੀ ਕਹੀ ਜਾਣ। ਠੀਕ ਹੈ, ਉਹ ਕਹਿੰਦਾ ਹੁੰਦਾ ਹੈ ਵੀ ਘੋੜੇ ਹਾਰੀ ਸਾਰੀ ਦੇ ਘਰੇ ਨਹੀਂ ਜਾਂਦੇ, ਜਿਹਦੇ ਘਰੇ ਪਰਮਾਤਮਾ ਨੇ ਕਿ ਕੋਈ ਚੰਗੇ ਕਰਮ ਕੀਤੇ ਆ ਪਰਮਾਤਮਾ ਉਹਦੇ ਘਰੇ ਘੋੜੇ ਘੱਲਦਾ ਹੈ। ਅਤੇ ਮੇਰੀ ਹੱਥ ਬੰਨ੍ਹ ਕੇ ਤੁਹਾਨੂੰ ਵੀਰੇ ਇਹੀ ਬੇਨਤੀ ਆ ਵਾਰ ਵਾਰ ਵੀ ਤੁਸੀਂ ਸਾਰੇ ਰਾਣੇ ਰਲ ਕੇ ਦੋਨਾਂ ਸੁਸਾਇਟੀਆਂ ਨਾਲ ਗੱਲ ਕਰੋ। ਠੀਕ ਹੈ, ਵੀ ਆਹ ਕੰਮ ਜਿਹੜਾ ਹੋ ਰਿਹਾ ਇਹ ਨਾ ਹੋਵੇ। ਠੀਕ ਹੈ, ਮੈਨੂੰ ਲੱਗਦਾ ਵੀ ਪੰਜਾਬ ਦੇ ਜਿੰਨੇ ਵੀ ਚੰਗੇ ਸਟੈਲੀਅਨ ਆ, ਚਾਹੇ ਕਾਲਾ ਕਾਂਟਾ, ਦੇਵਰਾਜ, ਦਿਲਬਾਗ ਆ, ਉਹਨਾਂ ਨੇ ਦੁਬਾਰਾ ਦੁਬਾਰਾ ਸੈਂਪਲਿੰਗ ਦੇ ਤੀ ਆ ਦੋਨਾਂ ਸੁਸਾਇਟੀਆਂ ਨੂੰ, ਤਾਂ ਕਿ ਕੱਲ੍ਹ ਨੂੰ ਕੋਈ ਮੈਚਿੰਗ 'ਤੇ ਰੌਲਾ ਨਾ ਪਵੇ। ਮੈਂ ਤਾਂ ਉਹਨਾਂ ਨੂੰ ਸ਼ਾਬਾਸ਼ੀ ਕਹਿੰਦਾ, ਸਲੂਟ ਕਰਦਾ ਉਹਨਾਂ ਨੂੰ ਵੀ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਅਤੇ ਮੈਂ ਤਾਂ ਦਿਲਸ਼ਾਨ ਵਾਲਿਆਂ ਨੂੰ ਵੀ ਇਹੀ ਗੱਲ ਕਹਿੰਦਾ, ਫਿਰ ਕਹਿਣਗੇ ਸਾਡਾ ਨਾਲ ਹੈ ਤਾਂ। ਠੀਕ ਹੈ ਵੀ ਵੀਰੇ ਇਹ ਕੰਮ ਨਾ ਕਰੋ, ਤੁਹਾਡਾ ਘੋੜਾ ਚੰਗਾ, ਤੁਹਾਡੇ ਘੋੜੇ ਦੇ ਬੱਚੇ ਚੰਗੇ ਆ ਰਹੇ ਆ। ਠੀਕ ਹੈ, ਅਤੇ ਤੁਸੀਂ ਇਹ ਕੰਮ ਜਿਵੇਂ ਵੀ ਸੈਟਿੰਗ ਹੁੰਦੀ ਆ, ਮੈਂ ਇਹ ਨਹੀਂ ਕਹਿੰਦਾ ਤੁਸੀਂ ਸੈਂਪਲ ਦਿਓ, ਤੁਸੀਂ ਸੁਸਾਇਟੀ ਨਾਲ ਗੱਲ ਕਰੋ ਵੀ ਸਾਡੇ ਘੋੜੇ ਦਾ ਸੈਂਪਲ ਓਪਨ ਕਰੋ ਜੀ, ਸਾਡੇ ਘੋੜੇ ਦਾ ਸੈਂਪਲਿੰਗ ਓਪਨ ਕਰੋ, ਦੂਜੀ ਸੁਸਾਇਟੀ ਵੀ ਮੈਚ ਕਰੇ। ਸਾਨੂੰ ਲਾਂਭੇ ਆਉਂਦੇ ਆ, ਸਾਨੂੰ ਕਸਟਮਰ ਫੋਨ ਕਰਦਾ। ਠੀਕ ਹੈ, ਤੁਸੀਂ ਕਹੋਗੇ ਤਾਂ ਆਪੇ ਕਰਨਗੇ। ਜਦੋਂ ਹੁਣ ਆਪਾਂ ਘੋੜਿਆਂ ਵਾਲੇ ਹਾਂ, ਮੰਨ ਲਓ ਮੈਂ ਹਾਂ, ਮੈਂ ਸੈਂਪਲ ਦਿੱਤਾ, ਮੈਂ ਕਹੂੰਗਾ ਬੋਨੀ ਜੀ ਨੂੰ, ਮੈਂ ਡਾਕਟਰ ਕੁਲਵਿੰਦਰ ਨੂੰ ਫੋਨ ਕਰੇ ਕਹੂੰਗਾ ਵੀ ਕੱਲ੍ਹ ਨੂੰ ਮੇਰੇ ਘੋੜੇ ਦੇ ਬੱਚੇ ਆਉਣੇ ਆ ਜੀ, ਮੇਰੇ ਘੋੜੇ ਦਾ ਸੈਂਪਲ ਓਪਨ ਕਰ ਦਿਓ, ਦੂਜੀ ਸੁਸਾਇਟੀ ਵਾਲੇ ਵੀ ਮੈਚ ਕਰਾਉਣ। ਹੁਣ ਮੈਂ ਵਿਕਾਸ ਜੀ ਨਾਲ ਗੱਲ ਕੀਤੀ ਤਾਂ ਵਿਕਾਸ ਜੀ ਕਹਿੰਦੇ ਤੁਸੀਂ ਸਾਡੇ ਤੋਂ ਉਹਦਾ ਡੀ ਐੱਨ ਏ ਕਰਵਾ ਲਓ ਦੁਬਾਰਾ, 15,000 ਰੁਪਇਆ ਸਾਨੂੰ ਦੇ ਦਿਓ, ਅਸੀਂ ਉਹਦਾ ਡੀ ਐੱਨ ਏ ਕਰ ਦਿੰਦੇ ਹਾਂ। ਵੀਰੇ ਪਹਿਲਾਂ ਮੈਂ ਉੱਧਰ ਦਿੱਤੇ ਆ, ਫਿਰ ਮੈਂ ਉੱਧਰ ਦੇਵਾਂ। ਠੀਕ ਹੈ, ਇਹ ਕਿੱਧਰ ਦਾ ਕਾਨੂੰਨ ਹੋ ਗਿਆ ਵੀ? ਇਹ ਤਾਂ ਫਿਰ ਉਹ ਹੋ ਗਿਆ ਵੀ ਡੀ ਐੱਨ ਏ ਦੇ ਕਹੇ 'ਚ ਪੈਸੇ ਇਕੱਠੇ ਕਰੀ ਜਾਓ। ਠੀਕ ਹੈ, ਉਹ ਉੱਧਰ ਕਰੀ ਜਾਂਦੇ, ਤੁਸੀਂ ਉੱਧਰ ਕਰੀ ਜਾਓ। ਪਬਲਿਕ ਦਾ ਤਾਂ ਕੁਛ ਨਾ ਨਾ ਆ, ਉਹ ਕਿਸੇ ਨੂੰ ਸੌਖਾ ਤਾਂ ਨਹੀਂ ਕੀਤਾ ਆਪਾਂ, ਔਖਾ ਕੀਤਾ ਲੋਕਾਂ ਨੂੰ। ਇਹ ਕੰਮ ਨਾ ਕਰੋ ਵੀਰੇ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਰੇ ਜਣੇ ਆਵਾਜ਼ ਉਠਾਓ, ਇਸ ਕੰਮ ਦਾ ਫੈਸਲਾ ਹੋਣਾ ਚਾਹੀਦਾ। ਠੀਕ ਹੈ, ਇਹ ਸੁਸਾਇਟੀਆਂ ਕਰਨ, ਜਦੋਂ ਆਪਾਂ ਸਾਰੇ ਘੋੜਿਆਂ ਵਾਲੇ ਆਵਾਜ਼ ਉਠਾਵਾਂਗੇ ਤਾਂ ਵੀਰੇ ਉਹ ਆਪੇ ਕਰਨਗੇ, ਕਰਨਗੇ ਕਿਉਂ ਨਾ। ਇਹੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਨੂੰ, ਅਤੇ ਸਾਰੇ ਜਣੇ ਮੇਰੇ ਵੀਰ ਭਰਾ ਇਹਨੂੰ ਦੱਬ ਕੇ ਸ਼ੇਅਰ ਕਰ ਦਿਓ ਵੀ ਸਾਰੇ ਘੋੜਿਆਂ ਵਾਲਿਆਂ ਕੋਲ ਪਹੁੰਚੇ ਅਤੇ ਦੋਨਾਂ ਸੁਸਾਇਟੀਆਂ ਵਾਲਿਆਂ ਕੋਲ ਪਹੁੰਚੇ। ਠੀਕ ਹੈ, ਚਲੋ ਮੈਂ ਆਵਾਜ਼ ਉਠਾਤੀ ਆ, ਮੈਂ ਮਾੜਾ ਬਣ ਜੂੰਗਾ, ਕੋਈ ਚੱਕਰ ਨਹੀਂ ਵੀਰੇ, ਪਰ ਲੋਕ ਤਾਂ ਨਾ ਤੰਗ ਹੋਣਗੇ, ਲੋਕ ਤਾਂ ਨਾ ਪਰੇਸ਼ਾਨ ਹੋਣਗੇ, ਜਿਹੜੇ ਮੇਰੇ ਵੀਰ ਭਰਾ ਦੂਜੇ ਘੋੜਿਆਂ ਵਾਲੇ ਆ ਜਾਂ ਜਿਹੜੇ ਨਵੇਂ ਬੱਚੇ ਲੈ ਰਹੇ ਆ ਉਹ ਤਾਂ ਨਾ ਹੋਣਗੇ। ਇੱਕ ਨਾ ਇੱਕ ਦਿਨ ਤਾਂ ਵੀਰੇ ਇੱਕ ਨੂੰ ਤਾਂ ਮਾੜਾ ਬਣਨਾ ਹੀ ਪੈਣਾ, ਮੈਂ ਮਾੜਾ ਬਣ ਗਿਆ, ਕੋਈ ਚੱਕਰ ਨਹੀਂ। ਠੀਕ ਹੈ, ਮੈਨੂੰ ਜਿਹੜਾ ਕੋਈ ਉਹਨਾਂ ਨੇ ਸਜ਼ਾ ਦੇਣੀ ਹੈ ਦੇ ਲੈਣ, ਮੈਨੂੰ ਪਰਮਾਤਮਾ ਅਤੇ ਸੱਚੇ ਪਾਤਸ਼ਾਹ 'ਤੇ ਮਿਹਰਾਂ ਚਾਹੀਦੀਆਂ, ਸ਼ਹੀਦਾਂ ਸਿੰਘਾਂ ਦੀ ਮਿਹਰ ਚਾਹੀਦੀ ਹੈ, ਧੰਨ ਗੁਰੂ ਰਾਮਦਾਸ ਦੀ ਮਿਹਰ ਚਾਹੀਦੀ ਹੈ। ਆਪਣਾ ਕੋਈ ਵੀ ਕੁਛ ਨਹੀਂ ਕਰ ਸਕਦਾ, ਜੋ ਮੈਨੂੰ ਪਰਮਾਤਮਾ ਨੇ ਦੇਣਾ, ਜੋ ਮੇਰੇ ਘਰ ਪੈਦਾ ਕਰਨਾ, ਜੋ ਮੇਰੀ ਕਿਸਮਤ 'ਚ ਲਿਖਿਆ ਉਹ ਮੈਨੂੰ ਵੀਰੇ ਮਿਲਣਾ ਹੀ ਮਿਲਣਾ ਹੈ। ਠੀਕ ਹੈ, ਪਰ ਮੈਂ ਤਾਂ ਸੱਚ ਦੇ ਨਾਲ ਹਾਂ, ਸੱਚ ਦੀ ਗੱਲ ਕਰਦੇ ਰਹਾਂਗੇ, ਕੀਤੀ ਵੀ ਹੈ ਅਤੇ ਕਰਦੇ ਵੀ ਰਹਾਂਗੇ। ਕੋਈ ਬੰਦਾ ਆਪਾਂ ਨੂੰ ਬਾਂਹ ਫੜ ਕੇ ਕਹਿ ਦੇ ਵੀ ਬਾਈ ਕੋਮਲ ਸਟੱਡ ਫਾਰਮ ਵਾਲਿਆਂ ਨੇ ਆਹ ਕੁਛ ਕੀਤਾ, ਠੀਕ ਹੈ, ਆਪਾਂ ਉੱਦਾਂ ਹੀ ਕੰਮ ਛੱਡ ਦਾਂਗੇ ਵੀਰੇ। ਆਪਾਂ ਇਹੋ ਜਿਹਾ ਗੰਦਾ ਕੰਮ ਨਾ ਜ਼ਿੰਦਗੀ 'ਚ ਕੀਤਾ, ਨਾ ਹੀ ਕਰਨਾ ਅਤੇ ਨਾ ਹੀ ਮਹਾਰਾਜ ਕਰਾਵੇ। ਠੀਕ ਹੈ, ਜਿੱਦਣ ਇਹ ਜੀ ਕੋਈ ਨੌਬਤ ਆ ਗਈ, ਕੋਈ ਵੀ ਵੀਰ ਭਰਾ ਇਹੋ ਜਿਹਾ ਸਾਬਤ ਕਰਦੇ, ਕਹਿਣ ਨੂੰ ਬਣਦੀ ਹੈ ਵੀਰੇ। ਠੀਕ ਹੈ, ਜਿਹੜਾ ਸੱਚੀ ਗੱਲ ਕਹਿੰਦਾ ਉਹਦੀ ਨਹੀਂ ਬਣਦੀ ਹੁੰਦੀ ਕਿਸੇ ਨਾਲ, ਉਹਦੇ ਜੇ 10 ਜਣੇ ਉਹਦੇ ਮਿੱਤਰ ਆਣਾ ਤਾਂ 100 ਉਹਦੇ ਆਂਟੀ ਹੁੰਦਾ। ਠੀਕ ਹੈ, ਪਰ ਮੈਨੂੰ ਕਿਸੇ ਦੀ ਪਰਵਾਹ ਨਹੀਂ, ਮੈਨੂੰ ਪਰਮਾਤਮਾ ਦੀ ਪਰਵਾਹ ਆ, ਮੈਂ ਉਹ ਅਕਾਲ ਪੁਰਖ ਤੋਂ ਡਰਦਾ। ਜਿੱਦਣ ਵੀ ਮੈਂ ਤੁਹਾਨੂੰ ਬਾਂਹ ਖੜੀ ਕਰਕੇ ਕਹਿੰਦਾ, ਜਿੱਦਣ ਕਿਸੇ ਬੰਦੇ ਨੇ ਮੇਰਾ ਓਪਨ ਚੈਲੰਜ ਆ, ਮੈਨੂੰ ਕੋਈ ਸਾਬਤ ਕਰਦੇ ਵੀ ਕੋਮਲ ਸਟੱਡ ਫਾਰਮ ਵਾਲੇ ਨੇ ਫਲਾਣੇ ਬੰਦੇ ਨਾਲ ਠੱਗੀ ਮਾਰੀ ਆ, ਫਲਾਣੇ ਬੰਦੇ ਨਾਲ ਕੀਤਾ, ਆਪਾਂ ਵੀਰੇ ਉੱਦਣ ਹੀ ਕੰਮ ਬੰਦ ਕਰ ਦਾਂਗੇ, ਉੱਦਣ ਹੀ ਸਾਰੇ ਵੇਚ ਦਾਂਗੇ। ਠੀਕ ਹੈ, ਆਪਾਂ ਫਾਰਮ ਉੱਦਣ ਹੀ ਬੰਦ ਕਰ ਦਾਂਗੇ, ਨਾ ਹੀ ਇਹ ਗੱਲ ਖਵਾਈ ਆ, ਨਾ ਹੀ ਖਵਾਉਣੀ ਆ, ਅਤੇ ਨਾ ਹੀ ਸੱਚੇ ਪਾਤਸ਼ਾਹ ਖਵਾਵੇ। ਠੀਕ ਆ, ਆਪਣੀ ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ। ਹੁਣ ਫੈਸਲਾ ਵੀਰੇ ਤੁਸੀਂ ਕਰਨਾ, ਕਿੰਨੇ ਚਿਰ 'ਚ ਕਰਦੇ ਹੋ, ਕਿੰਨੇ ਦਿਨਾਂ 'ਚ ਕਰਦੇ ਹੋ, ਮੈਂ ਤੁਹਾਡੇ ਫੈਸਲੇ ਦਾ ਇੰਤਜ਼ਾਰ ਕਰੂੰਗਾ। ਤੁਹਾਡਾ ਛੋਟਾ ਭਰਾ ਆ, ਕਈਆਂ ਤੋਂ ਵੱਡਾ ਆ, ਕਈਆਂ ਤੋਂ ਛੋਟਾ ਹੈ, ਅਤੇ ਮੇਰੇ ਸਾਰੇ ਸਤਿਕਾਰਯੋਗ ਨੇ, ਕੋਈ
ਉੱਚਾ ਨੀਵਾਂ ਸ਼ਬਦ ਬੋਲਿਆ ਗਿਆ ਹੋਵੇ ਤਾਂ ਮਾਫ਼ੀ ਦਿਓ ਉਹਦੇ ਭਰਾ ਨੂੰ। ਸਤਿ ਸ਼੍ਰੀ ਅਕਾਲ ਵੀਰੇ।